स्वागत। मैं हरजिंदर सिंह रंधावा, तो देख रहे हो पंजाब टैलीविजन और मेरे नाल ने रजीव भास्कर, सीनियर जर्नलिस्ट। भास्कर साहब स्वागत है तोड़ा। बहुत बहुत शुक्रिया रंधावा जी। भास्कर साहब, अज दोपहर बाद पंजाब की राजनीति च एकदम चक थल वापर जाती है जदों नवजोत सिंह सिद्धू अपने ट्विटर अकाउंट तो ट्वीट्स की एक झड़ी ला देंगे जिद काफ़ी सारे दस्तावेज भी प्रस्तुत कर रहे हैं। 6000 करोड़ी भोला ड्रग केस के भावें पिछले दिनों काफ़ी सरगर्मी देखी गई, लेकिन हूँ जो नवजोत सिंह सिद्धू एक बार फिर अपनी सरकार नू, खास तौर पर कैप्टन अमरिंदर सिंह घेरे च लै रहे हैं, तो वह सवाल कर रहे हैं कि जेकर ये ना वापरया, जे ये इंसाफ ना होया, जेकर वो ना लैके कह रहे हैं कि जेकर फलां फलां के उत्ते कार्रवाई ना हुई तो मैं विधानसभा के रेजोल्यूशन एक मता लैके आऊँगा, और वह मता मेरे ख्याल कैप्टन अमरिंदर सिंह घेरन का सब तो बड़ा बाण होगा। दूजे मामले के मैं एक अज वीडियो वायरल देखता है, पुराने समय की प्रशांत किशोर की कोई वीडियो जिद कह रहे हैं, कोई साउथ की स्टेट है जां कोई होर स्टेट है, जिद कहते हैं कि मैं वादे करके आया लेकिन कैप्टन साहब ने बहुता काम नहीं किया, लोग मैनू गाला कढ़ी जाते, दसो मेरा की कसूर आ। अजक वो सलाहकार तो भावें नहीं रहे, लेकिन जिस तरह के रणनीतिकार वालों ये दोष लाए गए उदे तो रिश्ते सिखावे होने की गल कोई साफ तुरदी नहीं, उदे छड्डण दे कई कारण दिसदे आ। आपां मुड़ के आईए, सिद्धू ने अपनी सरकार खास तौर पर कैप्टन अमरिंदर सिंह नूं कटहरे च खड़ा कर लिया, वो 2018 तो ऑनवर्ड कई घटनावां दा हवाला दे के दस्तावेज छाया कर देंदे आ, पब्लिश कर देंदे अपने ट्विटर अकाउंट ते, ते नाल ही वड्डे सवाल खड़े कर देंदे आ कि असीं अपने बच्चियां दे भविख नूं लैके कित्थे खड़े आ। जे कल नूं ये रेजोल्यूशन मूव हुंदा है असैंबली च, जिहड़ा कि मानसून सैशन दा सुभाविक है, अगे वधना भावें उह 4 दिन दा ही होवे, तां मैनूं लगदा है कि अपनी सरकार दे खिलाफ, अपने ही MLA अपने मुख्यमंत्री दे खिलाफ एक तरह नाल बेभरोसगी लिया रहे होणगे। मैनूं उह सीकुएंस दस्सिओ ट्वीट्स दी, उह ट्वीट्स दा जिहड़ा मैटर आ उह दस्सिओ, जिहड़े दस्तावेज पेश कीते गए उह दस्सिओ, मुश्किल किहदी किहदी वधण वाली आ, मुख विरोधी पार्टी जिहड़ी रही आ जां जिहड़ी सत्ता च रही आ उहदे वड्डे लीडरां दा जिक्र कर रहे आ नवजोत सिंह सिद्धू, चक थल भारी आ सियासत विच। रंधावा जी, 2018 दे विच जिहड़ी STF सीगी, स्पैशल टास्क फोर्स ड्रग दे मुद्दे ते कैप्टन अमरिंदर सिंह दी सरकार जब 2017 दी बनी सीगी जी, उहदे उत्ते एक स्पैशल टास्क फोर्स बनाई सीगी, और स्पैशली हरप्रीत सिंह सिद्धू उहनां नूं वापस स्टेट कैडर दे विच बुला के उहनां नूं मुखी बनाया गया सीगा। 2018 दे विच उह एक रिपोर्ट हाईकोर्ट दे विच सबमिट करदे ने ड्रग दे मुद्दे ते, उहदे विच खास करके जिहड़ी ED दी इन्वेस्टिगेशन 2013 तो चल रही थी, उस इन्वेस्टिगेशन दे बेस ते ही वो अपनी रिपोर्ट हाईकोर्ट दे विच एक बंद लिफाफे दे विच पेश करदे ने। वो रिपोर्ट जिस तरह असी भी क्लेम कर रहे थे अपने कई प्रोग्राम दे विच, वो रिपोर्ट सरकार नूं भेज दित्ती गई थी एक्शन टेकन रिपोर्ट वास्ते कि एक्शन की एक्शन लै रहे हो तुसीं, और कहा जाता है कि 23 मई नूं उहदे उत्ते सरकार ने एक्शन टेकन रिपोर्ट या स्टेटस रिपोर्ट सबमिट भी करती थी। पर इस तो पहले जब यह रिपोर्ट हाईकोर्ट के सबमिट की गई सी तद नवजोत सिंह सिद्धू उन्होंने दिनों लोकल बॉडीज मिनिस्टर होंगे सके, उन्होंने अपने घर के पत्रकारों को बुला के उस रिपोर्ट का खुलासा किए सके, और इतने तक एक एक पेज के उत्ते जिहड़ी भी इन्वेस्टिगेशन बिक्रम सिंह मजीठिया के खिलाफ जाती सी, खास करके वो एक्यूज्ड तुहानू याद होएगा सत्ता पिंडा और औलख कई लोगों के ना आए थे जो ड्रग के केस के इनवॉल्व थे, उन्होंने स्टेटमेंट के खास करके जगदीश सिंह भोला उन्होंने कोर्ट के बाहर एक स्टेटमेंट देते हुए बिक्रम सिंह मजीठिया उन्होंने ना तक लिता सीगा, कॉग्निजेंस STF ने या पंजाब पुलिस ने की लिता की एक्शन लिता अज तक सामने नहीं आया। हुण 2018 की उस रिपोर्ट तो बाद अज तक कहा जाता है कि 23 मई 2018 जिहड़ी सरकार ने बंद लिफाफे दे विच एक्शन टेकन रिपोर्ट कोर्ट दे विच सबमिट कीती सीगी वो किसी नूं नहीं पता, और ना ही हाई कोर्ट दे विच इस मुद्दे ते कोई सुनवाई हुई है, हाई कोर्ट ने कोई टिप्पणी कीती होए कि मजीठिया उहनां नूं सरकार ने कोई क्लीन चिट दिती है या नहीं दिती है, इहदा खुलासा अज तक नहीं होया। हुण नवजोत सिंह सिद्धू ने अज दे सीरीज ऑफ ट्वीट दे विच इह गल कही है कि क्यों उस एक्शन टेकन रिपोर्ट का खुलासा अज तक नहीं होया, जे यह छेती कित नहीं होएगा तो आने वाले असैम्बली सैशन दे विच वो एक रिजोल्यूशन लियानगे, और सरकार मतलब कैप्टन अमरिंदर सिंह उन्होंने तो मंग करनगे कि यह सारी रिपोर्ट और हाईकोर्ट के
एसटीएफ ने जिहड़ी रिपोर्ट सबमिट की सी उहनू जनतक किया जाए। और अज की जिहड़ी सीरीज ऑफ ट्वीट्स है उहदे नाल उन्होंने चार पेज की एक स्टेटमेंट भी लाई है। वह स्टेटमेंट हैगी है पुछगिछ जद जगजीत सिंह चाहल दे नाल हुंदी है ते वह बिक्रम सिंह मजीठिया बारे च की कहिंदे ने उहदे विच कई जगह यह गल साफ साफ लिखी है कि बिक्रम सिंह मजीठिया उन्हां सत्ते पिंडी जिहड़ा है उन्हां नूं सिक्योरिटी प्रोवाइड करदे सीगे, उन्हां दी शादी अटेंड करन वास्ते स्पैशल कनेडा तों आए सीगे, इत्थे तक कि कुछ एक्यूज नूं सिक्योरिटी पुलिस की गड्डी जिप्सी कई चीज़ां बिक्रम सिंह मजीठिया उन्हां प्रोवाइड करदे सीगे। और एक जगह पर जगजीत सिंह चाहल उन्हां इह तक कहिंदे ने कि 35 लाख रुपए उन्होंने डिफरेंट इंस्टॉलमेंट्स के बिक्रम सिंह मजीठिया उन्होंने दिते थे। और उन्होंने एक घर का भी जिक्र करते हैं जो शिमला के बना रहे हैं 3 कनाल 2 कनाल जमीन के उत्ते। यानी इस सारी रेवल्यूशन के उत्ते सरकार ने की एक्शन लिता इस मुद्दे पर मैनू यह लगता है कि कैप्टन अमरिंदर सिंह कसूते फसे लगते हैं। कारण जवाब देंगे जे उस बंद लिफाफे दे विच उन्होंने किसी नूं क्लीन चिट दिती है तो उस क्लीन चिट का आधार की है, जे कोई उहदे बारे च इन्वेस्टिगेशन कीती है तो वह इन्वेस्टिगेशन की है, क्योंकि अगर इन्वेस्टिगेशन कीती हुंदी तो जरूर कुछ ना कुछ बाहर गल निकल के आती। जे क्लीन चिट दिती है तो फिर वह बंद लिफाफे दे विच ही क्लीन चिट हैगी है। उस क्लीन चिट नूं खोलना कैप्टन अमरिंदर सिंह उन्हां वास्ते हुण मजबूरी बनन जा रहा है, क्योंकि अगर भास्कर साहब तुसीं बड़ा टू द पॉइंट जा रहे हो, मैं फिर एक बार ये रिपीट कर देवां, असीं उत्थों ही गल शुरू करांगे जिथे भास्कर साहब ने खत्म की है। सवाल यह है कि जदों माणयोग उच्च अदालत पंजाब सरकार नूं और केंद्रीय मंत्रालय नूं एक नोटिस जारी कर दिया कि ये जिहड़े बंद लिफाफे आ इन्हां नूं खोलिया जाए, इहदे ते अपनी राय दिओ जां एक अगली तरीक लई उन्हां सारिआं नूं नोटिस भेज दिंदी आ, उस वेले उन्हां बंद लिफाफिआं दे विच्चों एक नूं सिद्धू खोल के रख देंदे आ। जिहड़ी एसटीएफ दी स्टेटस रिपोर्ट आ उह सिद्धू जनतक कर रहे ने, उहदे विच जिहड़ा जिहड़ा खास तौर पर जिहड़ा फरवरी 2018 नूं सबमिट हुंदी आ और उस तों बाद कुछ महीनिआं च, हालांकि उदों मैनूं याद है माणयोग उच्च अदालत ने कहा सीगा कि तुसीं इहनूं एक महीने दे अंदर अंदर अपनी इहदे ते एक्शन टेकन रिपोर्ट दिओ, लेकिन एक्शन टेकन रिपोर्ट जां स्टेटस रिपोर्ट जिहड़ी सरकार ने सबमिट की, तुसीं ठीक कह रहे हो कि मई महीने दे विच की, कुछ महीने टल गए उहनूं देण तों। लेकिन अगला सवाल जिहड़ा है कि सिद्धू जदों ये सारे दस्तावेज जनतक कर रहे हैं कि ये दस्तावेज कोर्ट की कस्टडी सीगे, कि सिद्धू कोर्ट की आग्ञा तो बिना इनू जनतक करके कोई गलती कर रहे हैं जां वो कोई जिहड़ा किसी निजम की उलंघना तो नहीं कर रहे। जे सिद्धू कोल आए ने तो वह किवें पहुँचते हैं, जे सिद्धू कोल ने तो सरकार कोल भी ने, सरकार के आला अधिकारियों कोल भी होणगे, इन्हां नूं दब के रखण की जरूरत की सी? माणयोग उच्च अदालत ने कहते ये तो पहला क्या ही नहीं होगा कि तुसीं उन्हां नूं सानू सीलबंद ही देने हैं, ज इस तरह जो हुक्म होया तो फिर यह भी एक समस्या खड़ी हो जूगी। लेकिन कुल मिला के मैं जी उन्होंने 4 के करीब 3 से 4 ट्वीट किए, उन्हों की अबारत सारी दस्यो, पहले च की कहें, दूजे च की कहें, तीजे च की कहें, तो फिर वो आखिर के जड़ा असैम्बली च मता लिया की गल करते असर किन्ना होगा कि वो कैप्टन अमरिंदर सिंह जे वो नहीं इतने एक्शन लै रहे जां सरकार जे कुछ नहीं कर रही तो उन्होंने करने लिए मजबूर करने के समर्थ होगा वो रेजोल्यूशन, वो मता पास भी होंदा है कि नहीं? स्पीकर ते बहुत सारे MLAs की मर्जी ते निर्भर होगा, सरकार वंड के नहीं रह जूगी। जे सचमुच ही गवर्नमेंट दे विच कोई वड्डा इनू नहीं करन देना चाह रहा तो उहदे लई ये संकट होगा, जां वह भी फिर दो पावर सेंटर जिहड़े एक दूजे नाल भिड़नगे, की कहिंदे हो रंधावा जी? तुहाडा सवाल बड़ा एक बड़ा इंपोर्टेंट सवाल है कि अगर वो लिफाफे बंद दे विच एसटीएफ ने रिपोर्ट सबमिट की थी तो सिद्धू उन्हां कोल किदां है, क्योंकि उस शाम नूं ही अगले दिन नवजोत सिंह सिद्धू उन्होंने अपने घर प्रेस कॉन्फ्रेंस की थी। पर नाल दे नाल मैं तुहाडी ध्यान च यह भी गल लैना चाहूँगा कि जब ईडी ने अपनी रिपोर्ट बनाने तो बाद कई अखबारों के सारी रिपोर्ट जे सारी कन्फेशनल स्टेटमेंट उत्थे छपिया हुई हैं और ईडी ने ही अपनी रिपोर्ट नू लीक किया क्योंकि वह पहले हाई कोर्ट के नहीं दी थी, चलान पेश करन की गल्लां चल रही थी और उस इन्वेस्टिगेशन के आधार के तकरीबन 3-4 वड्डी अखबारों के खबर छपी थी। उस तो बाद कहा जाता कि 2018 के एसटीएफ ने भी रिपोर्ट सबमिट की है, वो ईडी की रिपोर्ट के हिसाब नाल ईडी की इन्वेस्टिगेशन के बेस से ही वो रिपोर्ट सबमिट हुई थी, इस करके यह चीज़ा पब्लिक डोमेन के पहले ही सी।
और हजे भी यह पब्लिक डोमेन दे विच हैगी है क्योंकि ईडी ने जिहड़ी रिपोर्ट पेश कीती सीगी ओह शायद पब्लिक डोमेन दे विच मिल सकदी है क्योंकि एसटीएफ दी रिपोर्ट यह क्या जरूर जांदा है कि ईडी दी इन्वेस्टिगेशन दे उत्ते ही बेसिस बेस सीगी पर ओह सेम रिपोर्ट सीगी या नहीं सीगी इहदा खुलासा ते हाई कोर्ट दे बंद लिफाफे दे खुलण तों बाद ही हो सकदा है। हुण दूजी गल जे सिद्धू उहनां इस मुद्दे ते असैम्बली दे विच रेजोल्यूशन लैके आउंदे ने ਇਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਉਹਨਾਂ ਬੁਰੇ ਤਰੀਕੇ ਨਾਲ ਐਕਸਪੋਜ਼ ਹੋ ਜਾਂਦੇ ਨੇ ਕਿਉਂਕਿ ਜੇ ਉਹ ਇਹ ਗੱਲ ਕਹਿੰਦੇ ਨੇ ਕਿ ਆਹ ਜਿਹੜੀ ਸਿੱਧੂ ਉਹਨਾਂ ਨੇ ਰਿਪੋਰਟ ਲੀਕ ਕੀਤੀ ਹੈ ਇਹ ਰਿਪੋਰਟ ਤੇ ਜਾਲੀ ਹੈਗੀ ਹੈ ਇੱਦਾਂ ਦੀ ਕੋਈ ਰਿਪੋਰਟ ਕੋਈ ਪੇਸ਼ ਹੀ ਨਹੀਂ ਹੋਈ ਪਰ ਇਹ ਗੱਲ ਪਹਿਲੇ ਹੀ ਜਨਤਕ ਹੋ ਚੁੱਕੀ ਹੈ ਕਿ ਜਿਹੜੀ ਵੀ ਰਿਪੋਰਟ ਸੀਗੀ ਉਹ ਈਡੀ ਦੀ ਰਿਪੋਰਟ ਦੇ ਉੱਤੇ ਬੇਸ ਸੀਗੀ ਜਿਹੜੀ ਐਸਟੀਐਫ ਨੇ ਸਬਮਿਟ ਕੀਤੀ ਹੈ। ਦੂਜਾ ਐਕਸ਼ਨ ਕੀ ਲਿੱਤਾ ਜਿਹੜਾ ਬੰਦ ਲਿਫਾਫੇ ਦੇ ਵਿੱਚ ਐਕਸ਼ਨ ਟੇਕਨ ਰਿਪੋਰਟ ਜੇਕਰ ਸੱਚਮੁੱਚ ਉਹ ਸੱਚੀ ਨਹੀਂ ਹੁੰਦੀ ਤਾਂ ਐਸਟੀਐਫ ਦੇ ਪ੍ਰਮੁੱਖ ਜਿਹੜੇ ਹਰਪ੍ਰੀਤ ਸਿੰਘ ਸਿੱਧੂ ਉਹਨੂੰ ਡਿਨਾਈ ਕਰ ਦਿੰਦੇ ਜਾਂ ਉਹਦਾ ਖੰਡਨ ਕਰ ਦਿੰਦੇ ਜਾਂ ਗਵਰਨਮੈਂਟ ਕਿਸੇ ਪੱਧਰ ਤੇ ਖੰਡਨ ਕਰ ਦਿੰਦੀ। ਨਾ ਗਵਰਨਮੈਂਟ ਨੇ ਨਾ ਐਸਟੀਐਫ ਚੀਫ ਨੇ ਜਾਂ ਕਿਸੇ ਹੋਰ ਅਧਿਕਾਰੀ ਨੇ ਅੱਜ ਤੱਕ ਉਹਦਾ ਖੰਡਨ ਨਹੀਂ ਕੀਤਾ। ਇਹਦਾ ਮਤਲਬ ਜੋ ਸਿੱਧੂ ਕਹਿ ਰਹੇ ਆ ਉਹ ਸੱਚ ਆ। ਜੇ ਉਹ ਸੱਚ ਕਹਿ ਰਹੇ ਆ ਤਾਂ ਫਰਦਰ ਇਨਵੈਸਟੀਗੇਸ਼ਨ ਕਿਹਨੇ ਕਰਨੀ ਸੀ? ਇਹ ਵੀ ਬੜੇ ਵੱਡੇ ਸਵਾਲ ਹੋਣਗੇ। ਇਹਦਾ ਮਤਲਬ ਸਿੱਧੂ ਜੋ ਬੋਲ ਰਹੇ ਆ ਤੱਥਾਂ 'ਤੇ ਬੋਲ ਰਹੇ ਆ। ਹੁਣ ਤੁਸੀਂ ਆਪਣੀ ਗੱਲ ਕਹਿ ਰਹੇ ਸੀ। ਬਿਲਕੁਲ ਠੀਕ ਕਹਿ ਰਹੇ ਹੋ ਕਿ 2018 23 ਮਈ ਨੂੰ ਜਿਹੜੀ ਐਕਸ਼ਨ ਟੇਕਨ ਰਿਪੋਰਟ ਸਬਮਿਟ ਕਰ ਚੁੱਕੀ ਹੈ ਸਰਕਾਰ ਹਾਈ ਕੋਰਟ ਦੇ ਵਿੱਚ, ਉਸ ਤੋਂ ਬਾਅਦ ਉਹ ਰਿਪੋਰਟ ਜਿਹੜੀ ਲੀਕ ਹੋਈ ਕਹਿੰਦੇ ਨੇ ਜਿਹੜੀ ਸਿੱਧੂ ਉਹਨਾਂ ਦੇ ਕੋਲ ਕਿੱਦਾਂ ਆ ਗਈ, ਇਹ ਸਵਾਲ ਵਿਕਰਮ ਸਿੰਘ ਮਜੀਠੀਆ ਉਹਨਾਂ ਨੇ ਉਹਨਾਂ ਦਿਨਾਂ ਦੇ ਵਿੱਚ ਵੀ ਕੀਤੇ ਸੀਗੇ। ਉਸ ਟਾਈਮ ਵੀ ਸਰਕਾਰ ਨੇ ਕਿਸੇ ਵੀ ਜਗ੍ਹਾ ਇਸ ਗੱਲ ਨੂੰ ਡਿਨਾਈ ਨਹੀਂ ਕੀਤਾ ਸੀਗਾ ਕਿ ਆਹ ਜਿਹੜੀ ਸਿੱਧੂ ਉਹਨਾਂ ਕੋਲ ਰਿਪੋਰਟ ਹੈ ਇਹ ਗਲਤ ਹੈਗੀ ਹੈ, ਕਿਉਂਕਿ 5 ਸਾਲਾਂ ਬਾਅਦ 3 ਸਾਲਾਂ ਬਾਅਦ ਜਦ ਤੁਸੀਂ ਕਿਸੇ ਰਿਪੋਰਟ ਨੂੰ ਜਾਂ ਕਿਸੇ ਗੱਲ ਨੂੰ ਡਿਨਾਈ ਕਰਦੇ ਹੋ ਤਾਂ ਉਸ ਡਿਨਾਇਲ ਦੇ ਵਿੱਚ ਵੀ ਬੜਾ ਫੋਕਾ ਪੰਜਾ ਨਜ਼ਰ ਆਉਂਦਾ ਹੈ। ਹੁਣ ਗੱਲ ਹੋਈ ਕਿ ਅਗਰ ਰੈਜ਼ੋਲਿਊਸ਼ਨ ਸਿੱਧੂ ਉਹਨਾਂ ਅਸੈਂਬਲੀ ਦੇ ਵਿੱਚ ਲੈ ਕੇ ਆਉਂਦੇ ਨੇ ਔਰ ਅਸੈਂਬਲੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਮਜਬੂਰ ਹੋਣਾ ਪੈਂਦਾ ਹੈ ਕਿ ਉਹਦਾ ਜਵਾਬ ਦਿੰਦੇ ਹੋਏ ਐਕਸ਼ਨ ਟੇਕਨ ਰਿਪੋਰਟ ਦਾ ਲਿਫਾਫਾ ਖੋਲਿਆ ਜਾਏ, ਤੇ ਮੈਨੂੰ ਇਹ ਲੱਗਦਾ ਹੈ ਕਿ ਇਸ ਤੋਂ ਜ਼ਿਆਦਾ ਸ਼ਰਮਿੰਦਗੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਵਾਸਤੇ ਨਹੀਂ ਹੋ ਸਕਦੀ। ਮਕਸਦ ਨਵਜੋਤ ਸਿੰਘ ਸਿੱਧੂ ਉਹਨਾਂ ਦਾ ਸ਼ੁਰੂ ਤੋਂ ਹੀ ਪ੍ਰਧਾਨ ਬਣਨ ਤੋਂ ਪਹਿਲੇ ਵੀ ਇਹੀ ਰਿਹਾ ਕਿ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਉੱਤੇ ਮਿਲੀ ਭੁਗਤ ਦੀ ਰਾਜਨੀਤੀ ਦਾ ਐਲੀਗੇਸ਼ਨ ਲਾ ਕੇ ਉਹਨਾਂ ਨੇ ਪ੍ਰਧਾਨਗੀ ਦੀ ਕੁਰਸੀ ਲਈ ਹੈ। ਹੁਣ ਪ੍ਰਧਾਨਗੀ ਦੀ ਕੁਰਸੀ ਲੈਣ ਤੋਂ ਬਾਅਦ 5 ਨੂੰ ਕਾਪੀ ਇੱਕ ਲੈਟਰ ਜ਼ਰੂਰ ਉਹਨਾਂ ਨੇ ਦਿੱਤਾ, ਉਹਦੇ ਵਿੱਚ ਵੀ ਦੂਜਾ ਨੰਬਰ ਪੁਆਇੰਟ ਇਹੀ ਸੀਗਾ ਜਿਹਨੂੰ ਸਿੱਧੂ ਅੱਜ ਛੇੜ ਰਹੇ ਨੇ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਪ੍ਰਧਾਨ ਬਣਨ ਤੋਂ ਬਾਅਦ ਸਿੱਧੂ ਉਹਨਾਂ ਨੇ ਇੱਕ ਪ੍ਰਧਾਨ ਬਣਨ ਤੋਂ ਪਹਿਲੇ ਇੱਕ ਟਵੀਟ ਕੀਤਾ ਸੀਗਾ ਜਿਹਦੇ ਵਿੱਚ DGP ਨੂੰ ਇਹ ਪੁੱਛਿਆ ਸੀਗਾ ਕਿ ਤੁਸੀਂ ਕੀ ਐਕਸ਼ਨ ਲਿੱਤਾ। ਹੁਣ ਉਹ ਪ੍ਰਧਾਨ ਬਣ ਗਏ ਨੇ। ਜਿਹੜਾ ਲੈਟਰ ਉਹਨਾਂ ਨੇ ਮੁੱਖ ਮੰਤਰੀ ਨੂੰ ਲਿਖਿਆ ਕਿ ਉਹ DGP ਦਿਨਕਰ ਗੁਪਤਾ ਨੂੰ ਵੀ ਇੱਦਾਂ ਦਾ ਕੋਈ ਲੈਟਰ ਲਿਖਣਗੇ ਕਿ ਬਈ ਤੁਸੀਂ ਦੱਸੋ ਜਨਤਕ ਕਰੋ ਕਿ ਤੁਸੀਂ ਇਸ ਰਿਪੋਰਟ ਦੇ ਉੱਤੇ ਕੀ ਇਨਵੈਸਟੀਗੇਸ਼ਨ ਕੀਤੀ ਸੀ ਔਰ ਉਸ ਇਨਵੈਸਟੀਗੇਸ਼ਨ ਦੇ ਵਿੱਚ ਕੀ ਇਹ ਜਿਹੜੀ ਹੈ ਸਟੇਟਮੈਂਟ ਜਿਹੜੀ ਅੱਜ ਉਹ ਜਨਤਕ ਕਰ ਰਹੇ ਨੇ ਇਹਦੇ ਉੱਤੇ ਪ੍ਰਾਈਮਾ ਫੇਸੀ ਕੋਈ ਕੇਸ ਬਣਦਾ ਸੀ, ਕੋਈ FIR ਬਣਦੀ ਸੀ ਕਿ ਨਹੀਂ ਬਣਦੀ ਸੀਗੀ। ਹੁਣ ਇਹਦੇ ਉੱਤੇ ਖਲਾਰਾ ਜ਼ਿਆਦਾ ਪੈ ਜਾਣਾ ਔਰ ਗੱਲ ਅਗਰ ਅਸੈਂਬਲੀ ਤੱਕ ਗਈ ਤਾਂ ਸਰਕਾਰ ਦੀ ਬਹੁਤ ਜ਼ਬਰਦਸਤ ਬਦਨਾਮੀ ਹੋਣੀ ਹੈ ਔਰ ਰਲੇ ਹੋਏ ਦੇ ਜਿਹੜੇ ਐਲੀਗੇਸ਼ਨ ਹੈਗੇ ਨੇ ਹਜੇ ਤੱਕ ਤਾਂ ਅਖਬਾਰਾਂ ਦੇ ਵਿੱਚ ਚੈਨਲਾਂ ਦੇ ਵਿੱਚ ਹੀ ਚੱਲਦੇ ਨੇ, ਉਹ ਗੱਲ ਅਸੈਂਬਲੀ ਦੇ ਵਿੱਚ ਵੀ ਸਾਬਿਤ ਹੋ ਸਕਦੀ ਹੈ ਜੇ ਕਿਤੇ ਇੱਦਾਂ ਦੀ ਰਿਪੋਰਟ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਉਸ ਅਸੈਂਬਲੀ ਦੇ ਵਿੱਚ ਦਿੱਤੀ ਕਿ ਅਸੀਂ ਉਸ ਐਕਸ਼ਨ ਟੇਕਨ ਰਿਪੋਰਟ ਦੇ ਵਿੱਚ ਆਹ ਲਿਖਿਆ ਸੀਗਾ। ਇਹ ਬੜਾ ਇੰਟਰਸਟਿੰਗ ਹੋਈ ਜੀ ਪੰਜਾਬ ਦੀ ਪੋਲਿਟਿਕਸ, ਇਹ ਬੜਾ ਦਿਲਚਸਪ ਰਾਜਨੀਤੀ ਦਾ ਇਹ ਪਹਿਲੂ ਬੜਾ ਦਿਲਚਸਪ ਹੋਏਗਾ। ਲੇਕਿਨ ਮੈਂ ਇੱਕ ਛੋਟਾ ਜਿਹਾ ਸਵਾਲ ਕਰਦਾ ਹਾਂ ਕਿ ਅਕਸਰ ਕੋਈ ਸਧਾਰਨ ਵਿਅਕਤੀ ਜਾਂ ਕੋਈ ਦੂਜੇ ਤੀਜੇ ਜਾਂ ਪਹਿਲੀ ਕਤਾਰ ਦਾ ਜਿਹੜਾ ਜਿਹੜੀ ਕੋਈ ਪੋਸਟ ਹੁੰਦੀ ਆ ਗਜ਼ਟਡ ਪੋਸਟ ਜਾਂ ਦੂਜੇ ਗ੍ਰੇਡ ਦੀ ਜਾਂ ਕੋਈ Class 3 ਇੰਪਲਾਈ ਜੇ ਕੋਈ ਵਿਜੀਲੈਂਸ 'ਤੇ ਅੜਿੱਕੇ 'ਚ ਆ ਜਾਂਦਾ ਹੈ, ਰਿਸ਼ਵਤ ਲੈਂਦਾ ਫੜਿਆ ਜਾਂਦਾ ਜਾਂ ਕੁਛ ਹੋਰ ਹੁੰਦਾ, ਤਾਂ ਉਹਦੀ ਸਾਰੀ ਦੀ ਸਾਰੀ ਪੁਰਖਿਆਂ ਤੱਕ ਦੀ ਪ੍ਰੋਪਰਟੀ ਦੀ ਜਾਂਚ ਹੋ ਜਾਂਦੀ। ਇਹ ਦੇਖਦੇ ਆ ਵੀ ਇਹਦੇ ਸੋਰਸ ਕੀ ਸੀ, ਇਹਨੇ ਬਣਾਇਆ ਕੀ ਆ, ਰਿਸ਼ਤੇਦਾਰਾਂ ਤੱਕ ਨੂੰ ਜਾ ਕੇ ਮਾਪ ਆਉਂਦੇ ਆ। ਹੁਣ ਸਵਾਲ ਇਹ ਹੁੰਦਾ ਹੈ ਕਿ ED ਵਰਗੇ ਅਦਾਰੇ ਵੀ ਹੁਣ ਜਿਵੇਂ ਅੱਜ ਕੱਲ੍ਹ ਸੁਮੇਧ ਸੈਣੀ ਨੂੰ ਲੈ ਕੇ ਜਿਹੜੇ ਉਹ ਨਿਮਰਤਦੀਪ ਹੈਗੇ ਆ ਵਿਜੀਲੈਂਸ 'ਤੇ ਅੜਿੱਕੇ ਆਏ, ਉਹ ਵੀ ED ਜਾਂਚ ਕਰ ਰਹੀ ਹੈ ਕਿ ਆਖਰ ਪੈਸਿਆਂ 'ਤੇ ਲੈਣ ਦੇਣ ਕਿੱਦਾਂ ਹੁੰਦੇ ਰਹੇ।
ਜਿਹੜੇ ਇਸ ਤਰ੍ਹਾਂ ਦੇ ਕੇਸਿਸ ਹੈ ਉਹਦੇ ਵਿੱਚ ਇਹ ਤਾਂ ਸਾਹਮਣਾ ਬਾਦਲ ਪਰਿਵਾਰ ਨੂੰ ਵੀ ਕਰਨਾ ਪਿਆ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਤੇ ਜਾਇਦਾਦ ਤੋਂ ਵੱਧ ਆਮਦਨ ਬਣਾਉਣ ਦਾ ਦੋਸ਼ ਲਾਇਆ ਸੀ। ਵਿਜੀਲੈਂਸ ਨੇ ਕਿੱਥੋਂ ਕਿੱਥੋਂ ਤੱਕ ਜਾ ਕੇ ਉਹਨਾਂ ਦੀਆਂ ਜਾਇਦਾਦਾਂ ਮਾਪੀਆਂ ਸੀ ਔਰ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਸਿਟੀ ਸੈਂਟਰ ਘੁਟਾਲੇ ਦੇ ਵਿੱਚ ਕਾਫੀ ਫੇਸ ਕਰਨੇ ਪਏ। ਹੁਣ ਸਵਾਲ ਹੁੰਦਾ ਹੈ ਕਿ ਇਹਨਾਂ ਸਾਰੇ ਮਾਮਲਿਆਂ ਦੇ ਵਿੱਚ ਈਡੀ ਹੁਣ ਤੱਕ ਟ੍ਰਾਂਜੈਕਸ਼ਨਸ ਨੂੰ ਲੈ ਕੇ, ਪ੍ਰੋਪਰਟੀਜ਼ ਨੂੰ ਲੈ ਕੇ, ਜਾਇਦਾਦਾਂ ਨੂੰ ਲੈ ਕੇ ਬਹੁਤ ਪਹਿਲੂ ਹੁੰਦੇ ਆ ਜਦੋਂ ਕਿਸੇ ਦੀ ਅਸੀਂ ਇਨਵੈਸਟੀਗੇਸ਼ਨ ਕਰਨੀ ਹੈ। ਇਹ ਬਹੁਤ ਚੁੱਪ ਚਪੀਤੇ ਮਸਲੇ ਅੱਗੇ ਵੱਧਦੇ ਗਏ, ਕੋਈ ਐਕਸ਼ਨ ਹੋਇਆ ਨਹੀਂ। ਮੈਂ ਫਿਰ ਇਹ ਪੁੱਛਦਾ ਹਾਂ, ਇਹ ਗੱਲ ਅੱਗੇ ਵਧਣ ਦੀ ਗੁੰਜਾਇਸ਼ ਬਣਦੀ ਹੈ? ਇਹ ਸਿਆਸੀ ਲੜਾਈ ਦੇ ਵਿੱਚ ਸੱਚ ਨੰਗਾ ਹੋਊਗਾ ਕਿ ਕੀ ਨਸ਼ੇ ਨੂੰ ਸਿਆਸੀ ਸਰਪ੍ਰਸਤੀ ਮਿਲਦੀ ਹੈ ਕਿ ਨਹੀਂ ਮਿਲਦੀ? ਪੰਜਾਬ ਦੇ ਵਿੱਚ ਅਜੇ ਵੀ ਇਹ ਸਵਾਲ ਹਵਾ 'ਚ ਲਟਕਦਾ ਹੈ ਕਿ ਨਸ਼ਾ ਕਰਨ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਆ, ਆਖਰ ਉਹਨਾਂ ਨੂੰ ਪੁਲਿਸ ਫੜ ਕਿਉਂ ਨਹੀਂ ਪਾਉਂਦੀ? ਆ ਛੋਟੇ ਛੋਟੇ ਨਸ਼ਾ ਲੈਣ ਵਾਲੇ ਜਾਂ ਰਾਵਾਂ ਦੇ ਵਿੱਚ ਅੱਗੇ ਵਧਾਉਣ ਵਾਲੇ ਫੜੇ ਜਾਂਦੇ ਆ, ਮੂਲ ਸਰੋਤ ਤੱਕ ਕੋਈ ਨਹੀਂ ਪਹੁੰਚਦਾ। ਇੱਕ ਦੋ ਚਾਰ ਕੇਸ ਇਹੋ ਜਿਹੇ ਹੁੰਦੇ ਆ ਸਾਲ ਦੇ ਵਿੱਚ ਜਾਂ 5 ਸਾਲਾਂ 'ਚ, ਬਾਕੀ ਕੁਛ ਨਹੀਂ ਹੁੰਦਾ। ਸੋ ਮੈਂ ਤੁਹਾਡੇ ਕੋਲ ਇਹ ਸਵਾਲ ਪੁੱਛਦਾ ਕਿ ਗੱਲ ਕਿੱਥੇ ਖੜੀ? ਦੇਖੋ, ਬਿਨਾਂ ਰਾਜਨੀਤਿਕ ਪੈਟਰੋਨੇਜ਼ ਤੇ ਇਹ ਨਸ਼ਿਆਂ ਦਾ ਧੰਦਾ ਨਹੀਂ ਚੱਲ ਸਕਦਾ। ਕਿਹਾ ਜਾਂਦਾ ਹੈ ਕਿ ਜੇ ਸਰਕਾਰਾਂ ਮਨ ਬਣਾ ਲੈਣ ਨਾ ਤੇ ਕੋਈ ਵੀ ਗੈਰ ਕਾਨੂੰਨੀ ਕੰਮ ਸੂਬੇ ਦੇ ਵਿੱਚ ਨਹੀਂ ਹੁੰਦਾ। ਬਸ ਗੱਲ ਤੇ ਮਨ ਬਣਾਉਣ ਦੀ ਹੈ, ਵਿਲ ਪਾਵਰ ਦੀ ਹੈ। ਆਹ ਜਿਹੜੀ ਇਲੀਗਲ ਮਾਈਨਿੰਗ ਦੇ ਉੱਤੇ ਪਿਛਲੇ 15 ਸਾਲ ਤੋਂ ਇੱਕ ਸ਼ੋਰ ਜਿਹਾ ਮਚਿਆ ਹੋਇਆ, ਦੱਸੋ ਕਾਂਗਰਸ ਦੀ ਸਰਕਾਰ ਨੇ ਆ ਕੇ ਇਲੀਗਲ ਮਾਈਨਿੰਗ ਦੇ ਉੱਤੇ ਕੀ ਕਰ ਲਿਆ? ਜਿਹੜੇ ਵੱਡੇ ਵੱਡੇ ਮਾਫੀਆ ਦੀ ਗੱਲ ਹੁੰਦੀ ਸੀ, ਲਿਕਰ ਮਾਫੀਆ, ਮਾਈਨਿੰਗ ਮਾਫੀਆ, ਟਰਾਂਸਪੋਰਟ ਮਾਫੀਆ, ਕਿਸੇ ਵੀ ਮਾਫੀਆ ਦੇ ਉੱਤੇ ਕੀ ਕਾਂਗਰਸ ਸਰਕਾਰ ਨੇ ਕਿਸੇ ਤਰੀਕੇ ਦੀ ਵੀ ਨੱਥ ਪਾਈ? ਸਵਾਲ ਤੇ ਖੜਾ ਆਇਆ ਹੁੰਦਾ ਹੈ ਕਿ ਇਹਦੇ ਪਿੱਛੇ 100% ਕੋਈ ਨਾ ਕੋਈ ਪੋਲੀਟੀਕਲ ਪੈਟਰੋਨੇਜ ਹੁੰਦੀ ਹੈ, ਔਰ ਉਸ ਪੋਲੀਟੀਕਲ ਪੈਟਰੋਨੋਜ ਨੂੰ ਐਕਸਪੋਜ਼ ਕਰਨ ਵਾਸਤੇ ਆਹ ਜਿਹੜੇ ਸਿੱਧੂ ਉਹਨਾਂ ਦੇ ਅੱਜ ਦੇ ਟਵੀਟ ਹੈਗੇ ਨੇ, ਭਾਵੇਂ ਇਹਦੇ ਵਿੱਚ ਤੇ ਇੱਕੋ ਅਕਾਲੀ ਲੀਡਰ ਨੂੰ ਟਾਰਗੇਟ ਕੀਤਾ ਗਿਆ, ਪਰ ਇਸ ਤੋਂ ਇਲਾਵਾ ਵੀ ਬਹੁਤ ਸਾਰੀ ਸਿਆਸੀ ਕਾਲੀ ਭੇਡਾਂ ਹੈਗੀਆਂ ਜਿਹੜੀ ਇਸ ਤਰੀਕੇ ਦੇ ਧੰਦਿਆਂ ਦੇ ਵਿੱਚ ਇਨਵੋਲਵ ਹੁੰਦੀ ਹੈ, ਬਸ਼ਰਤੇ ਉਹਨਾਂ ਦੇ ਖਿਲਾਫ਼ ਇਨਵੈਸਟੀਗੇਸ਼ਨ ਕਿੰਨੀ ਕੁ ਅੱਗੇ ਤੱਕ ਜਾਂਦੀ ਹੈ, ਕਦੋਂ ਸ਼ੁਰੂ ਹੁੰਦੀ ਹੈ, ਇਨਵੈਸਟੀਗੇਸ਼ਨ ਕਰਾਉਣ ਵਾਲੇ ਵੀ ਆਏ ਨੇ। ਤੇ ਤੁਹਾਨੂੰ ਯਾਦ ਹੋਣਾ, ਸ਼ਸ਼ੀ ਥਰੂਰ ਨੇ ਕਿਹਾ ਸੀਗਾ ਕਿ ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਇੱਕ ਲਿਸਟ ਦਿੱਤੀ ਸੀ ਲੀਡਰਾਂ ਦੀ, ਜਿਹਦੇ ਵਿੱਚ ਜਿਹੜੇ ਲੀਡਰ ਇਸ ਤਰ੍ਹਾਂ ਨਸ਼ੇ ਨੂੰ ਸਰਪ੍ਰਸਤੀ ਦਿੰਦੇ ਰਹੇ। ਇਹੀ ਕੇਸ ਜਿਹੜਾ ਭੋਲਾ ਡਰੱਗ ਕੇਸ ਹੈ, ਇਹਦੇ ਨਾਲ ਜੁੜਦੇ ਕਈ ਮਾਮਲੇ ਆਏ ਸੀ। ਇੱਕ ਅਕਾਲੀ ਮੰਤਰੀ ਨੂੰ ਅਸਤੀਫਾ ਦੇਣਾ ਪੈ ਗਿਆ ਸੀ, ਫਲੋਰਬਾਲ ਦੇ ਕਾਰੋਬਾਰੀ ਜਿਹੜੇ ਆ ਉਹਨਾਂ ਤੇ ਗਾਜ ਡਿੱਗੀ ਸੀਗੀ, ਹੋਰ ਵੀ। ਔਰ ਜੇਕਰ ਅਸੀਂ ਮੁੜ ਕੇ ਜਿਹੜੀ ਚੱਟੋਪਾਧਿਆਏ ਦੀ ਜਾਂਚ ਹੋਈ, ਉਹਦੇ ਵਿੱਚ ਵੱਡੇ ਅਫਸਰਾਂ ਦੇ ਨਾਂ ਸੀ, ਉਹ ਤੋਂ ਗਾਂਹ ਜਿਹੜੇ ਨਾਂ ਡਿਸਕਲੋਜ਼ ਨਹੀਂ ਹੋਏ, ਉਹ ਵੀ ਬੜੇ ਵੱਡੇ ਵੱਡੇ ਨਾਂ ਸੀ। ਸਵਾਲ ਤਾਂ ਇਹ ਹੈ ਕਿ ਕੀ ਸਰਪ੍ਰਸਤੀ ਬਿਨਾਂ ਕੋਈ ਗੱਲ ਅੱਗੇ ਵੱਧ ਸਕਦੀ? ਜੇ ਹੁਣ ਸਿੱਧੂ ਇਹਨੂੰ ਹੱਥ ਪਾ ਕੇ ਬਹਿ ਗਏ, ਤੁਹਾਨੂੰ ਲੱਗਦਾ ਲੌਜੀਕਲ ਐਂਡ ਤੱਕ ਇਹ ਮਸਲਾ ਜਾਊਗਾ? ਪੰਜਾਬ ਦੀ ਰਾਜਨੀਤੀ 'ਚ ਖਰੇ ਖੋਟੇ ਦੀ ਪਛਾਣ ਹੋ ਜਾਊਗੀ? ਇਸ ਵੇਲੇ ਪੰਜਾਬ ਦੀ ਰਾਜਨੀਤੀ ਵਿੱਚ ਇਹ ਜਿਹੜਾ ਮਸਲਾ ਹੈ, ਜਿਹੜਾ ਮਸਲਾ ਇੱਕ ਬਹੁਤ ਵੱਡਾ ਇਸ ਵੇਲੇ ਜੇ ਕਹਾਂਗੇ ਕਿ ਇਹ ਮੁੱਦਾ ਬਣ ਗਿਆ, ਇਹ ਕਿਸੇ ਪਾਸੇ ਹੱਲ ਹੋ ਜਾਊਗਾ, ਅੱਗੇ ਵਧੂਗਾ? ਜੇ ਹੱਲ ਨਹੀਂ ਹੁੰਦਾ ਤਾਂ ਸਿੱਧੂ ਦੀ ਪ੍ਰਧਾਨਗੀ ਕਿੱਥੇ ਖੜੀ ਆ? ਉਹਦੀ ਪ੍ਰਦੇਸ਼ ਪ੍ਰਧਾਨ ਵਜੋਂ ਹੈਸੀਅਤ ਕਿੰਨੀ ਕੁ ਹੈ? ਇਹ ਵੀ ਪਰਖ 'ਚ ਆ ਗਈ। ਰੰਧਾਵਾ ਜੀ, ਪਹਿਲੇ ਤਾਂ ਮੈਂ ਤੁਹਾਨੂੰ ਇੱਕ ਥੋੜ੍ਹਾ ਜਿਹਾ ਇਹਦੇ ਵਿੱਚ ਕਰੈਕਟ ਕਰਦਾ, ਉਹ ਸ਼ਸ਼ੀ ਥਰੂਰ ਨਹੀਂ, ਸ਼ਸ਼ੀ ਕਾਂਤ ਸੀਗੇ, ਫਾਰਮਰ ਡੀਜੀਪੀ। ਉਸ ਤੋਂ ਇਲਾਵਾ ਉਹਨਾਂ ਨੇ ਵੀ ਇੱਕ ਇਸ ਤਰ੍ਹਾਂ ਦੀ ਲਿਸਟ ਦਿੱਤੀ ਸੀਗੀ ਸਰਕਾਰ ਨੂੰ ਕਿ ਵੀ ਇਹਨਾਂ ਇਹਨਾਂ ਲੋਕਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਏ, ਪਰ ਚਲੋ ਉਹ ਗੱਲ ਤੇ ਰੁਲ ਗਈ, ਕਿਉਂਕਿ ਜਦ ਸਰਕਾਰਾਂ ਕਿਸੇ ਗੱਲ ਦੇ ਉੱਤੇ ਅੱਖ ਮੀਚਣਾ ਚਾਹੁੰਦੀ ਹੈ ਤੇ ਅੱਖ ਮੀਚ ਲੈਂਦੀ ਹੈ। ਹੁਣ ਗੱਲ ਰਹੀ ਇਹ ਜਿਹੜੇ ਮੁੱਦੇ ਸਿੱਧੂ ਉਹਨਾਂ ਚੱਕ ਰਹੇ ਨੇ, ਇਹ ਲੌਜੀਕਲ ਕੰਕਲੂਜਨ ਤੇ ਜਾਣਗੇ ਕਿ ਨਹੀਂ ਜਾਣਗੇ? ਇਹਦੇ ਵਿੱਚ ਮੈਂ ਸਮਝਦਾ ਕਿ ਜਾਣਗੇ। ਕਾਰਨ ਕੀ ਹੈ ਕਿ ਪਿਛਲੇ 6 ਸਾਲਾਂ ਤੋਂ ਸਿੱਧੂ ਉਹਨਾਂ ਦਾ ਮੁੱਦਾ ਹੈਗਾ ਮਜੀਠੀਆ ਉਹਨਾਂ ਦੇ ਖਿਲਾਫ਼, ਬਾਦਲਾਂ ਦੇ ਖਿਲਾਫ਼ ਇਹਨਾਂ ਐਲੀਗੇਸ਼ਨਾਂ ਨੂੰ ਸਿੱਟੇ ਤੱਕ ਲੈ ਕੇ ਜਾਣਾ। ਅੱਜ ਉਹਨਾਂ ਨੂੰ ਪ੍ਰਧਾਨਗੀ ਮਿਲ ਗਈ ਹੈ, ਯਾਨੀ ਜਦ ਉਹਨਾਂ ਕੋਲ ਪ੍ਰਧਾਨਗੀ ਨਹੀਂ ਵੀ ਸੀਗੀ ਕਾਂਗਰਸ ਦੀ, ਤਦ ਵੀ ਇਹਨਾਂ ਮੁੱਦਿਆਂ ਨੂੰ ਪਬਲਿਕਲੀ ਚੱਕਦੇ ਨੇ। ਔਰ ਸਿੱਧੂ ਉਹਨਾਂ ਦੀ ਮੈਡਮ ਵਾਈਫ ਚੀਫ ਪਾਰਲੀਮੈਂਟਰੀ ਸਕੱਤਰ ਹੁੰਦੀ ਸੀ ਅਕਾਲੀ ਸਰਕਾਰ ਦੇ ਵਿੱਚ, ਤਦ ਵੀ ਉਹਨਾਂ ਨੇ ਆਪਣੀ ਕੁਰਸੀ ਤੇ ਰਹਿੰਦੇ ਹੋਏ ਐਲੀਗੇਸ਼ਨ ਲਾਏ ਸੀ ਕਿ ਸਾਡੇ ਰਾਜ ਦੇ ਵਿੱਚ ਲਾਲ ਬੱਤੀਆਂ ਵਾਲੀ ਗੱਡੀਆਂ ਦੇ ਵਿੱਚ ਡਰੱਗ ਸਪਲਾਈ ਆਉਂਦੀ ਹੈ। ਹੁਣ ਤੇ ਗੱਲ ਲੌਜੀਕਲ ਕੰਕਲੂਜਨ ਤੇ ਜਾਣ ਵਾਲੀ ਹੈ, ਅੰਨੇ ਜਾਂ ਬੰਨੇ ਲੱਗਣ ਵਾਲੀ ਹੈ, ਕਿਉਂਕਿ ਬਹੁਤ ਕੋਸ਼ਿਸ਼ ਕੀਤੀ ਗਈ ਕਿ ਇਸ ਕਾਰਿਆਕਾਲ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਇਹਨਾਂ ਮੁੱਦਿਆਂ ਤੇ ਬਿਲਕੁਲ ਠੰਡੇ ਠੰਡੇ ਬਾਹਰ ਨਿਕਲ ਜਾਣ, ਪਰ ਆਖਰੀ ਦੇ 6 ਮਹੀਨੇ ਦੇ ਵਿੱਚ
ਜਿੱਦਾਂ ਕਹਿੰਦੇ ਨੇ ਵੀ ਹਾਥੀ ਤੇ ਨਿਕਲ ਗਿਆ ਪੂਛ ਰਹਿ ਗਈ, ਉਹ ਪੂਛ ਨਹੀਂ ਕਮਾਲ ਕਰ ਦਿੰਦਾ। ਔਰ ਹੁਣ ਜਿਹੜਾ ਪੂਛ ਦਾ ਜ਼ਿਕਰ ਅਸੈਂਬਲੀ ਦੇ ਵਿੱਚ ਹੋਏਗਾ, ਉਹ ਪੂਛ ਪੂਰੇ ਹਾਥੀ ਨੂੰ ਵਾਪਸ ਖਿੱਚ ਕੇ ਲੈ ਕੇ ਆਉਣ ਦੀ ਹਿੰਮਤ ਰੱਖਦੀ ਹੈ, ਕਿਉਂਕਿ ਇਹਨਾਂ ਮੁੱਦਿਆਂ ਤੇ ਸਰਕਾਰ ਨੂੰ ਜਵਾਬ ਦੇਣਾ ਪਏਗਾ। ਹੁਣ ਨਵਜੋਤ ਸਿੰਘ ਸਿੱਧੂ ਉਹਨਾਂ ਦੀ ਗੱਲ ਸੁਣੋ, ਉਹ ਕਈ ਵਾਰ ਆਪਣੇ ਭਾਸ਼ਣਾਂ ਦੇ ਵਿੱਚ ਹੁਣ ਇਹ ਗੱਲ ਕਹਿਣ ਲੱਗੇ ਨੇ ਕਿ ਜੇ ਮੇਰੀ ਸਰਕਾਰ ਆਈ ਤੇ ਮੈਂ ਇਹ ਕਰ ਦੂੰ, ਜੇ ਕਾਂਗਰਸ ਦੀ ਸਰਕਾਰ ਆਈ ਤੇ ਮੈਂ ਉਹ ਕਰ ਦੂੰ। ਯਾਨੀ ਉਹ ਕਿਸੇ ਨਾ ਕਿਸੇ ਜਗ੍ਹਾ ਆਪਣੇ ਆਪ ਨੂੰ ਅਗਲੇ ਮੁੱਖ ਮੰਤਰੀ ਵਜੋਂ ਪ੍ਰੋਜੈਕਟ ਕਰਨਾ ਉਹਨਾਂ ਨੇ ਸ਼ੁਰੂ ਕਰਤਾ, ਕਿਉਂਕਿ ਸਰਕਾਰ ਤੇ ਹਜੇ ਵੀ ਉਹਨਾਂ ਦੀ ਹੈਗੀ ਹੈ, ਸਰਕਾਰ ਤੇ ਹਜੇ ਵੀ ਕਾਂਗਰਸ ਦੀ ਹੈਗੀ ਹੈ। ਫਿਰ ਕਿਹੜੀ ਸਰਕਾਰ ਦੀ ਗੱਲ ਕਰਦੇ ਨੇ ਸਿੱਧੂ ਹੋਣਾ ਕਿ ਜੇ ਮੇਰੀ ਸਰਕਾਰ ਜੇ ਕਾਂਗਰਸ ਦੀ ਸਰਕਾਰ ਆਈ ਤੇ ਫਿਰ, ਕਿਉਂਕਿ ਇਹ ਸਰਕਾਰ ਕਹਿੰਦੇ ਨੇ ਕੈਪਟਨ ਦੀ ਸਰਕਾਰ ਹੈ ਜੀ, ਜਿਹੜੀ ਅਗਲੀ ਸਰਕਾਰ ਆਏਗੀ ਉਹ ਕਾਂਗਰਸ ਦੀ ਜਾਂ ਸਿੱਧੂ ਦੀ ਸਰਕਾਰ ਆਏਗੀ। ਉਸ ਸਰਕਾਰ ਦੇ ਵਿੱਚ ਉਹ ਕੀ ਚੀਜ਼ਾਂ ਕਰਦੇ ਨੇ, ਕਿੱਦਾਂ ਮਾਫੀਆ ਰਾਜ ਦੇ ਉੱਤੇ ਕੰਟਰੋਲ ਕਰਦੇ ਨੇ, ਪਰ ਜਦੋਂ ਉਹ ਖੁਦ ਇੱਦਾਂ ਦੇ ਲੋਕਾਂ ਦੇ ਵਿੱਚ ਘਿਰੇ ਪਏ ਪਾਏ ਜਾਂਦੇ ਨੇ ਜਿਨ੍ਹਾਂ ਦੇ ਉੱਤੇ ਬੜੇ ਸੀਰੀਅਸ ਐਲੀਗੇਸ਼ਨ ਲੱਗੇ ਨੇ, ਤੇ ਕਦੀ ਨਾ ਕਦੀ ਸਿੱਧੂ ਉਹਨਾਂ ਦੀ ਸ਼ਖਸੀਅਤ ਦੇ ਉੱਤੇ ਵੀ ਤੁਹਾਨੂੰ ਸ਼ੱਕ ਹੁੰਦਾ ਹੈ ਕਿ ਵੀ ਕਿੱਦਾਂ ਬਚਾਉਣਗੇ। ਠੀਕ ਹੈ ਤੁਸੀਂ ਇਮਾਨਦਾਰ ਹੈਗੇ ਹੋ, ਪਰ ਇਮਾਨਦਾਰ ਹੋ ਕੇ ਪੂਰੀ ਬਸ ਇਮਾਨਦਾਰ ਬੰਦਿਆਂ ਨਾਲ ਭਰਨਾ ਬੜਾ ਔਖਾ ਹੁੰਦਾ, ਕਿਉਂਕਿ ਉਹਦੇ ਵਿੱਚ ਕਈ ਵਿਦਾਊਟ ਟਿਕਟ ਵੀ ਹੁੰਦੇ ਨੇ ਤੇ ਕਈ ਪਾਕਿਟ ਮਾਰ ਵੀ ਹੁੰਦੇ ਨੇ, ਤੇ ਪੂਰੀ ਬਸ ਨੂੰ ਸਹੀ ਲੈ ਕੇ ਜਾਣਾ ਉਹ ਬੜਾ ਔਖਾ ਹੈਗਾ। ਭਾਸਕਰ ਸਾਹਿਬ, ਨਵਜੋਤ ਸਿੰਘ ਸਿੱਧੂ ਔਰ ਬਿਕਰਮ ਸਿੰਘ ਮਜੀਠੀਆ ਦੀ ਲੜਾਈ ਤੋਂ ਅਸੀਂ ਕੁਛ ਲੈਣਾ ਦੇਣਾ ਨਹੀਂ, ਸਾਡਾ ਕੋਈ ਕੰਸਰਨ ਨਹੀਂ। ਬਿਕਰਮ ਸਿੰਘ ਮਜੀਠੀਆ ਦਾ ਜ਼ਿਕਰ ਕਿਉਂਕਿ ਸਿੱਧੂ ਕਰ ਰਹੇ ਇਸ ਕਰਕੇ ਆ ਰਿਹਾ, ਅਦਰਵਾਈਜ਼ ਗੱਲ ਕਿਸੇ ਵਿਅਕਤੀ ਵਿਸ਼ੇਸ਼ ਦੀ ਨਹੀਂ। ਮੈਨੂੰ ਯਾਦ ਹੈ ਇੱਕ ਵਾਰੀ ਅਸੈਂਬਲੀ ਦੇ ਵਿੱਚ ਹੀ ਬਿਕਰਮ ਮਜੀਠੀਆ ਨੇ ਅੱਥਰੂ ਭਰ ਕੇ ਕਿਹਾ ਸੀ ਕਿ ਮੈਨੂੰ ਪਤਾ ਹੈ ਜਦੋਂ ਮੇਰੇ 'ਤੇ ਐਲੀਗੇਸ਼ਨ ਲੱਗਦੇ ਸੀ ਮੈਂ ਆਪਣੀ ਮਾਂ ਨੂੰ ਕਿਵੇਂ ਫੇਸ ਕਰਦਾ ਰਿਹਾ, ਮੇਰੇ ਪਰਿਵਾਰ 'ਤੇ ਕੀ ਬੀਤਦੀ ਰਹੀ ਹੈ, ਮੇਰੇ ਲਈ ਬੜੇ ਮੁਸ਼ਕਲ ਦੌਰ ਸੀ। ਔਰ ਅਕਸਰ ਇਹ ਕਿਹਾ ਜਾਂਦਾ ਹੈ ਕਿ ਉਹ ਪੂਜਾ ਪਾਠ ਕਰਨ ਵਾਲੀ ਫੈਮਿਲੀ ਆ, ਉਹ ਆਪਣੀਆਂ ਸਫਾਈਆਂ ਦੇ ਵਿੱਚ ਕੁਝ ਵੀ ਨਾ ਕਹਿਣ, ਲੇਕਿਨ ਉਹਨਾਂ ਦਾ ਆਲਾ ਦੁਆਲਾ ਦੱਸਦਾ ਹੈ ਕਿ ਬਿਕਰਮ ਮਜੀਠੀਆ ਜਿਹੜਾ ਹੈ ਉਹ ਬੜਾ ਇੱਕ ਧਾਰਮਿਕ ਪ੍ਰਵਿਰਤੀ ਦੇ ਵਿੱਚ ਪਰਿਵਾਰ ਦੇ ਵਿੱਚ ਵਿਚਰਦਾ ਹੈ। ਸਵਾਲ ਇਹ ਹੈ ਕਿ ਜਿਹੜੇ ਐਲੀਗੇਸ਼ਨ ਲੱਗਦੇ ਆ ਉਹਨਾਂ ਨੂੰ ਤੁਹਾਨੂੰ ਪਾਕ ਸਾਫ਼ ਹੋ ਕੇ ਨਿਕਲਣਾ ਪੈਂਦਾ, ਉਹ ਭਾਵੇਂ ਸਧਾਰਨ ਵਿਅਕਤੀ ਹੋਵੇ, ਜੇ ਵੱਡਾ ਬੰਦਾ ਹੈ ਤੇ ਉਹਦੇ ਤਾਂ ਪੋਤੜੇ ਤੱਕ ਪੋਤੜੇ ਤੱਕ ਫਰੋਲੇ ਜਾਂਦੇ ਆ। ਸੋ ਬਿਕਰਮ ਸਿੰਘ ਮਜੀਠੀਆ ਇਹਦੇ 'ਚ ਅਤਕਥਨੀ ਹੋ ਸਕਦੇ ਆ, ਲੇਕਿਨ ਸਾਡਾ ਕੰਸਰਨ ਸਿਰਫ ਕਿਉਂਕਿ ਉਹ ਸਿੱਧੂ ਕਹਿ ਰਹੇ ਆ, ਸਿੱਧੂ ਵਾਰ ਵਾਰ ਨਾਂ ਲੈ ਰਹੇ ਆ ਦਸਤਾਵੇਜ਼ਾਂ 'ਚ, ਉਹਨਾਂ ਦਾ ਨਾਂ ਲੈ ਰਹੇ ਆ। ਸਵਾਲ ਇਹ ਹੈ ਕਿ ਇਹਦੇ ਵਿੱਚ ਸ਼ਾਮਲ ਕੋਈ ਵੀ ਧਿਰ, ਨਸ਼ੇ ਦੇ ਮਾਮਲੇ 'ਚ ਸ਼ਾਮਲ ਕੋਈ ਵੀ ਧਿਰ ਜਿਹੜੀ ਆ ਉਹਦੀ ਜਾਂਚ ਨਿਰਪੱਖ ਹੋਣੀ ਚਾਹੀਦੀ ਆ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ। ਇਹਦੇ ਵਿੱਚ ਬਹੁਤ ਸਾਰੇ ਘਰਾਂ ਦੀ ਮੁਸ਼ਕਲ ਬਣ ਆਈ, ਬਹੁਤ ਸਾਰੇ ਘਰਾਂ ਨੂੰ ਆਪਣੇ ਸਾਰੇ ਸਰੋਤ ਲਟਾਉਣੇ ਪੈ ਗਏ, ਬਹੁਤ ਸਾਰੇ ਪਰਿਵਾਰਾਂ 'ਚ ਲੜਾਈਆਂ ਬੜੀਆਂ ਵਧੀਆਂ, ਅੱਗੇ ਘਰਾਂ ਦੇ ਘਰ ਟੁੱਟ ਗਏ, ਬੱਚੇ ਲੋਕਾਂ ਵਿਆਹ 'ਤੇ ਲੁਕਾ ਲੁਕੂ ਕੇ ਕਿ ਨਹੀਂ ਨਸ਼ਾ ਕਰਦਾ, ਮੁੜ ਕੇ ਅਗਲੇ ਪਰਿਵਾਰ ਦੋ ਦੋ ਪਰਿਵਾਰ ਹੋਰ ਖਰਾਬ ਹੋ ਗਏ, ਬਹੁਤ ਲੋਕਾਂ ਦਾ ਇਹ 'ਚ ਸਰਮਾਇਆ ਜਾਇਆ ਹੋਇਆ ਅਤੇ ਮਨ ਦਾ ਸਕੂਨ ਗਿਆ। ਲੇਕਿਨ ਅੱਜ ਜੇਕਰ ਇਹ ਗੱਲ ਕਿਸੇ ਪਾਸੇ ਨਹੀਂ ਲੱਗਦੀ, ਇਹਦੇ 'ਚ ਰਾਦਰ ਮੈਂ ਕਹਿੰਦਾ ਕਿ ਜਿਹੜੇ ਵੀ ਲੋਕ ਸ਼ਾਮਲ ਆ ਉਹਨਾਂ ਨੂੰ ਸਵੈ ਇੱਛਾ ਨਾਲ ਅੱਗੇ ਆ ਕੇ ਜਾਂਚ 'ਚ ਸ਼ਾਮਲ ਹੋ ਕੇ ਆਪਣੇ ਆਪ ਨੂੰ ਕਲੀਅਰ ਕਰ ਲੈਣਾ ਚਾਹੀਦਾ, ਬਜਾਏ ਇਹਦੇ ਕਿ ਇੱਥੋਂ ਬਚਣ ਦਾ ਭੱਜਣ ਦਾ ਯਤਨ ਹੋਵੇ, ਤਾਂ ਕਿ ਹਰ ਬੰਦਾ ਈਵਨ ਜਿਹੜੇ ਵੱਡੇ ਪੁਲਿਸ ਅਧਿਕਾਰੀ ਵੀ ਸ਼ਾਮਲ ਜਿਨ੍ਹਾਂ ਦਾ ਨਾਂ ਸ਼ਾਮਲ ਹੁੰਦਾ ਰਿਹਾ ਉਹਨਾਂ ਨੂੰ ਵੀ ਆਪਣੀ ਸਫਾਈ ਦੇਣੀ ਚਾਹੀਦੀ ਆ। ਖੈਰ ਭਾਸਕਰ ਸਾਹਿਬ, ਇਹ ਗੱਲ ਨੂੰ ਆਪਾਂ ਇੱਥੇ ਵਿਰਾਮ ਦੇ ਲੈਂਦੇ ਹਾਂ। ਸਿੱਧੂ ਨੇ ਵਾਕਿਆ ਤਹਿਲਕਾ ਮਚਾਇਆ, ਅਗਲੇ ਦਿਨ ਔਖੇ ਹੋਣ ਵਾਲੇ ਆ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਲਈ। ਬੜੇ ਦਿਨ ਹੋ ਗਏ ਕੈਬਨਿਟ ਦੀ ਕੋਈ ਮੀਟਿੰਗ ਵੀ ਨਹੀਂ ਹੋਈ, ਬੜੇ ਦਿਨ ਹੋ ਗਏ ਕੌਂਸਲ ਆਫ ਮਿਨਿਸਟਰ 'ਚ ਮਿਲ ਕੇ ਨਹੀਂ ਬੈਠੇ। ਕੱਲ੍ਹ ਉਹਨਾਂ ਨੇ ਸੋਨੀਆ ਗਾਂਧੀ ਨੂੰ ਮਿਲਣ ਲਈ ਜਾਣਾ ਹੈ, ਰੀਸ਼ਫਲ ਦੀ ਗੱਲ ਹੋ ਰਹੀ ਆ, ਜਿਹੜਾ ਮੰਤਰਾਲਿਆਂ 'ਚ ਫੇਰਬਦਲ ਦੀ ਗੱਲ ਹੋ ਰਹੀ ਆ, ਸਪੀਕਰ ਰਾਣਾ ਕੇਪੀ ਦੇ ਮੰਤਰੀ ਬਣਨ ਦੀ ਗੱਲ ਹੋ ਰਹੀ ਆ, ਹੋਰ ਬੜੇ ਮਸਲੇ ਆ। ਲੇਕਿਨ ਇੱਕ ਮੈਂ ਜਾਂਦਾ ਜਿਹੜੀ ਵੀਡੀਓ ਵਾਇਰਲ ਹੋਈ ਆ ਉਹਦੇ ਬਾਰੇ ਤੁਹਾਡੇ ਤੋਂ ਪੁੱਛਣਾ ਹੈ, ਤਾਂ ਕੋਈ ਪੁਰਾਣੀ ਹੈ ਜਿਹਦੇ ਵਿੱਚ ਕਿਤੇ ਦੂਰ ਦਰਾਜ ਇਲਾਕੇ 'ਚ ਪ੍ਰਸ਼ਾਂਤ ਕਿਸ਼ੋਰ ਕੁਝ ਕਹਿ ਰਹੇ ਆ, ਉਹ ਛੋਟੀ ਜੀ ਇੱਕ ਅੱਧ ਮਿੰਟ 'ਚ ਮੈਨੂੰ ਸਮਝਾ ਦਿਓ ਉਹਦੇ ਅਰਥ ਕੀ ਆ। ਰੰਧਾਵਾ ਜੀ, 2017 ਦੇ ਵਿੱਚ ਜਦੋਂ ਕਾਂਗਰਸ ਦੀ ਸਰਕਾਰ ਬਣੀ ਸੀਗੀ ਉਹਦੇ ਸੂਤਰਧਾਰ ਸੀਗੇ ਪ੍ਰਸ਼ਾਂਤ ਕਿਸ਼ੋਰ ਉਹਨਾਂ ਜੀ। ਕਾਂਗਰਸ ਇਲੈਕਸ਼ਨ ਜਿੱਤ ਜਾਂਦੀ ਹੈ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣ ਜਾਂਦੇ ਨੇ, ਪਰ ਮੁੱਖ ਮੰਤਰੀ ਬਣਨ ਤੋਂ ਬਾਅਦ ਪ੍ਰਸ਼ਾਂਤ ਕਿਸ਼ੋਰ ਨੂੰ ਬਹੁਤਾ ਕ੍ਰੈਡਿਟ ਨਹੀਂ ਉਹਨਾਂ ਨੇ ਦਿੱਤਾ ਸੀਗਾ। ਤੁਹਾਨੂੰ ਯਾਦ ਹੋਏਗਾ ਸਿਆਸੀ ਸਟੇਜ ਤੋਂ ਇਹ ਪ੍ਰਸ਼ਾਂਤ ਕਿਸ਼ੋਰ ਕਦੀ ਵੀ ਕਾਂਗਰਸ ਦੇ ਇਲੈਕਸ਼ਨ ਜਿੱਤਣ ਤੋਂ ਬਾਅਦ ਨਹੀਂ ਨਜ਼ਰ ਆਏ। ਹੁਣ ਥੋੜੇ ਦਿਨ ਪਹਿਲੇ ਉਹਨਾਂ ਨੇ ਰਿਜ਼ਾਈਨ ਦੇ ਦਿੱਤਾ, ਪ੍ਰਮੁੱਖ ਸਲਾਹਕਾਰ ਦੇ ਤੌਰ ਤੇ ਉਹਨਾਂ ਨੇ ਇਹ ਕਿਹਾ ਕਿ ਮੈਂ ਆਪਣੀ ਸੇਵਾਵਾਂ ਨਹੀਂ ਦੇ ਸਕਦਾ। ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਲੋਕਾਂ ਨੂੰ ਜਾਣਕਾਰੀ ਵੀ ਦਿੱਤੀ ਸੀ ਕਿ ਉਹ ਕਾਂਗਰਸ ਦੀ ਨੈਸ਼ਨਲ ਰਾਜਨੀਤੀ ਦੇ ਵਿੱਚ ਜਾਂ ਓਵਰਆਲ ਨੈਸ਼ਨਲ ਪੋਲੀਟਿਕਸ ਦੇ ਵਿੱਚ ਇੱਕ ਵੱਡਾ ਰੋਲ ਅਦਾ ਕਰਨ ਵਾਸਤੇ ਉਹ ਤਿਆਰ ਹੋ ਰਹੇ ਨੇ। ਪਰ ਹੁਣ ਇਹ ਜਿਹੜੀ ਵਾਇਰਲ ਹੋਈ ਹੈ ਇੱਕ ਵੀਡੀਓ,
ਉਹਦੇ ਵਿੱਚ ਆਂਧਰਾ ਪ੍ਰਦੇਸ਼ ਦੇ ਵਿੱਚ ਜਦੋਂ ਕੈਂਪੇਨ ਕਰ ਰਹੇ ਹੁੰਦੇ ਆ ਜਾਂ ਆਪਣੇ ਪੋਲੀਟੀਕਲ ਮਾਸਟਰ ਵਾਸਤੇ ਕੰਮ ਕਰ ਰਹੇ ਹੁੰਦੇ ਆ ਤੇ ਉਹ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਹ ਗੱਲ ਕਹਿੰਦੇ ਨੇ ਕਿ ਵੀ ਮੈਂ ਪੰਜਾਬ ਮੇਂ ਗਿਆ ਵਹਾਂ ਪਰ ਮੈਨੇ ਲੱਸੀ ਵਿਦ ਕੈਪਟਨ ਕਾਫੀ ਵਿਦ ਕੈਪਟਨ ਗਰਗਰ ਕੈਪਟਨ ਇਲੈਕਸ਼ਨ ਖਤਮ ਹੁਆ ਨੋਵੇਅਰ ਕੈਪਟਨ ਤੇ ਲੋਕ ਮੁਝਸੇ ਪੁੱਛਦੇ ਹੈ ਕਿ ਭਈਆ ਉਹ ਕਹਾਂ ਗਏ ਕੈਪਟਨ ਸਾਹਿਬ ਆਪਨੇ ਝੂਠੇ ਵਾਅਦੇ ਕਰਾ ਕੇ ਸਰਕਾਰ ਤੋਂ ਬਣਾ ਦੀ ਅਬ ਕਿਉਂ ਭਾਗ ਰਹੇ ਹੋ ਉਹਨਾਂ ਦਾ ਕਹਿਣ ਦਾ ਮਤਲਬ ਸੀਗਾ ਕਿ ਭਾਵੇਂ ਝੂਠ ਬੋਲਿਆ ਸੀਗਾ ਕੈਪਟਨ ਸਾਹਿਬ ਨੇ ਭਾਵੇਂ ਝੂਠੇ ਵਾਅਦੇ ਕੀਤੇ ਸੀਗੇ ਕੈਪਟਨ ਸਾਹਿਬ ਨੇ ਫਸ ਹੋ ਗਏ ਔਰ ਉਹ ਕਹਿੰਦੇ ਮੈਂ ਇਹ ਟਵੀਟ ਰਾਹੁਲ ਗਾਂਧੀ ਨੂੰ ਵੀ ਭੇਜਤਾ ਤੇ ਰਾਹੁਲ ਗਾਂਧੀ ਉਹਨਾਂ ਨੂੰ ਮੈਂ ਪੁੱਛਿਆ ਵੀ ਮੁੱਖ ਮੰਤਰੀ ਤੁਹਾਡਾ ਪਾਰਟੀ ਤੁਹਾਡੀ ਤੇ ਮੈਨੂੰ ਮੇਰੇ ਮਗਰ ਕਿਉਂ ਲੋਕੀ ਪੈ ਗਏ ਨੇ ਕਿ ਜੇ ਮੈਂ ਕੋਈ ਸਲੋਗਨ ਕੋਈ ਉੱਥੇ ਨੈਰੇਟਿਵ ਸੈੱਟ ਕੀਤਾ ਤੇ ਉਸ ਨੈਰੇਟਿਵ ਨੂੰ ਅੱਗੇ ਲਿਜਾਣਾ ਤੁਹਾਡੀ ਪਾਰਟੀ ਦੀ ਤੁਹਾਡੀ ਸਰਕਾਰ ਦੀ ਤੁਹਾਡੀ ਮੁੱਖ ਮੰਤਰੀ ਦਾ ਕੰਮ ਸੀਗਾ ਯਾਨੀ ਕਿਸੇ ਨਾ ਕਿਸੇ ਜਗ੍ਹਾ ਉਹਨਾਂ ਦੇ ਰੈਜ਼ਿਗਨੇਸ਼ਨ ਦੇਣ ਦਾ ਇੱਕ ਮੁੱਖ ਕਾਰਨ ਇਹ ਵੀ ਸੀਗਾ ਕਿ ਜਿਹਨਾਂ ਵਾਅਦਿਆਂ ਦੇ ਉੱਤੇ ਉਹ ਸਰਕਾਰ ਕਾਂਗਰਸ ਦੀ 2017 ਦੇ ਵਿੱਚ ਲੈ ਕੇ ਆਏ ਸੀ ਉਹ ਵਾਅਦੇ ਕਿਸੇ ਨਾ ਕਿਸੇ ਜਗ੍ਹਾ ਪਿੱਛੇ ਛੁੱਟ ਗਏ ਨੇ ਔਰ ਦੁਬਾਰਾ ਉਹਨਾਂ ਵਾਅਦਿਆਂ ਦੇ ਉੱਤੇ ਇੱਕ ਨੈਰੇਟਿਵ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਫੇਵਰ ਦੇ ਵਿੱਚ ਸੈੱਟ ਕਰਨਾ ਉਹ ਸ਼ਾਇਦ ਪ੍ਰਸ਼ਾਂਤ ਕਿਸ਼ੋਰ ਵਾਸਤੇ ਵੀ ਕਾਫੀ ਔਖਾ ਸੀਗਾ ਤਾਂ ਹੀ ਉਹ ਮੌਕੇ ਤੇ ਰਿਜ਼ਾਈਨ ਕਰਕੇ ਹੋ ਗਏ ਬਿਲਕੁਲ ਠੀਕ ਹੈ ਲੇਕਿਨ ਪ੍ਰਸ਼ਾਂਤ ਕਿਸ਼ੋਰ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਜੇਕਰ ਉਹ ਬਤੌਰ ਚੋਣ ਰਣਨੀਤੀਕਾਰ ਸਿਰਫ ਤੇ ਸਿਰਫ ਇਹ ਕਹਿ ਕੇ ਬਚਣਾ ਚਾਹੁੰਦੇ ਆ ਕਿ ਮੈਂ ਤਾਂ ਚੋਣ ਬ੍ਰੈਂਡਿੰਗ ਕਰਦਾ ਹੈ ਮੈਂ ਤਾਂ ਨੇਤਾਵਾਂ ਦੀ ਜਿਹੜੀ ਬ੍ਰੈਂਡਿੰਗ ਉਹਦੇ ਤੱਕ ਸੀਮਤ ਹੈ ਮੇਰਾ ਚੋਣ ਮੈਨੀਫੈਸਟੋ ਬਣਾਉਣ 'ਚ ਕੋਈ ਰੋਲ ਨਹੀਂ ਤਾਂ ਇਹ ਗਲਤੀ ਹੋਊਗੀ ਕਿਉਂਕਿ ਜਿੱਥੇ ਜਿੱਥੇ ਵੀ ਪ੍ਰਸ਼ਾਂਤ ਕਿਸ਼ੋਰ ਨੇ ਚੋਣ ਮੁਹਿੰਮ ਚਲਾਈ ਆ ਉਹ ਸਾਰੇ ਕੁਝ ਨੂੰ ਆਪਣੇ ਕਬਜ਼ੇ 'ਚ ਲੈਂਦੇ ਦਿਸੇ ਆ ਈਵਨ ਡਿਕਟੇਟ ਕੀਤਾ ਜਾਂਦਾ ਜਿਹੜੇ ਕੈਂਡੀਡੇਟ ਹੁੰਦੇ ਆ ਵੀ ਤੁਸੀਂ ਕਦੋਂ ਕੀ ਕਰਨਾ ਹੈ ਰਾਦਰ ਬੂਥ ਲੈਵਲ ਤੱਕ ਦੇ ਵਰਕਰਾਂ ਦੀਆਂ ਲਿਸਟਾਂ ਤੋਂ ਲੈ ਕੇ ਹਰ ਚੀਜ਼ ਉੱਥੇ ਪਹੁੰਚਦੀ ਰਹੀ ਆ ਬੀਤੇ 'ਚ ਇਹਨੂੰ ਤੁਸੀਂ ਜੇ ਬਰੀਕੀ ਨਾਲ ਦੇਖਿਆ ਹੋਵੇ ਖੈਰ ਭੱਜਣ ਲੱਗਿਆ ਤਾਂ ਕੋਈ ਵੀ ਭੱਜ ਜਾਂਦਾ ਜੀ ਜ਼ਿੰਮੇਵਾਰੀ ਤਾਂ ਉਹਨਾਂ ਦੀ ਹੈ ਜਿਹਨਾਂ ਦੇ ਚਿਹਰੇ ਨੇ ਪੰਜਾਬ ਦੀ ਰਾਜਨੀਤੀ ਇੰਜ ਦੀ ਨਹੀਂ ਸੀ ਕਦੇ ਕਿਸੇ ਰਣਨੀਤੀਕਾਰ ਦੀ ਲੋੜ ਨਹੀਂ ਸੀ ਹੁੰਦੀ ਅਕਾਲੀਆਂ ਦਾ ਆਪਣਾ ਵੋਟ ਬੈਂਕ ਸੀ ਕਾਂਗਰਸ ਦਾ ਆਪਣਾ ਸੀਗਾ ਲੇਕਿਨ ਹੁਣ ਸਾਰਿਆਂ ਦੇ ਵੋਟ ਬੈਂਕ ਖੁਰ ਗਏ ਹੁਣ ਲਹਿਰ ਦੀ ਲੋੜ ਪੈਂਦੀ ਆ ਮੁਹਿੰਮ ਦੀ ਲੋੜ ਪੈਂਦੀ ਆ ਖੈਰ ਇਹ ਫਿਰ ਦਿਨ ਆ ਗਏ ਆ ਪਰਤਾ ਇਹ ਦਿਨ ਇਲੈਕਸ਼ਨ ਦੇ ਮੇਲਾ ਲੱਗੂ ਪੂਰਾ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਇਸ ਮੇਲੇ 'ਚ ਬੜੇ ਖੁਸ਼ ਹੁੰਦੇ ਸੀ ਅਜੇ ਤੱਕ ਉਹਨਾਂ ਨੇ ਪੈਰ ਘਰੋਂ ਬਾਹਰ ਕੱਢਿਆ ਨਹੀਂ ਸ਼ਾਇਦ ਕਰੋਨਾ ਕਰਕੇ ਜਾਂ ਬਜ਼ੁਰਗ ਹੋਣ ਦੀ ਹੈਸੀਅਤ 'ਚ ਦੇਖਣਾ ਹੋਊਗਾ ਕਿ ਐਰਕਾਂ ਕਿੰਨਾ ਕਿੰਨਾ ਮਹਾਰਥੀਆਂ ਦੇ ਵਿੱਚ ਮੈਚ ਪੈਂਦਾ ਹੈ ਹੋਊਗਾ ਜ਼ਰੂਰ ਬਹੁਤ ਮਿਹਰਬਾਨੀ ਧੰਨਵਾਦ ਜੀ